देखो जी अज मैं इतने रुड़का कल जी वाई एफ सी जो इतने अकैडमी जी चल रही है उत्थे पहुँचे हाँ। तो मैं बड़ी खुशी है कि इस तरह की जी अकैडमी है एक पिंड च साढ़े जेडे गुरमंगल सिंह सोनी जी है इन्हों भरा टूनी जी क्योंकि नाल क्योंकि समुचे पिंड का एन आर आईज का सारे का सहयोग है जिदे नाल चलाई जा रही है। तो मैं बड़ी खुशी है कि कल इत्थे नहीं इत्थे कामयाब करन तो बाद ये होर भी बहुत सारे पिंडां दे विच सेंटर्स जिहड़े आ चला रहे हैं तकरीबन 4-5 हज़ार बच्चे नूं जिहड़े ट्रेनिंग दे रहे हैं। ट्रेनिंग भी एक अच्छे पासे जिहड़ा बच्चियां नूं खेडां वाले पासे जिहड़ा ये लाया होया। सो बड़ी हिम्मत वाली जिहड़ी गल है तो मैं चाहना परमात्मा अगे अरदास करदा बाकी चलो असीं आप फंबला मारांगे कि इदां दे जिहड़े सेंटर्स है हर ब्लॉक पद्धर ते मैं स्टेज तो बोलदे भी कहा तो एक सोनी तो टोनी भरावान की जी जोड़ी है वह होनी चाहिए है कि जोड़ा पिंड भी आले दुआले एरिए भी बच्चों भी जोड़ा उपर लैके जोड़ा वो जाए। इतों के बड़े बच्चे आ जोड़े अज नैशनल पद्धर से खेड रहे बड़े बच्चे बार क्लब्स के खेड रहे हैं हूँ भी इतों की टीम अज मैं उन्होंने मुबारकबाद देने पहुंचे जी दोहा विखे खेडन जोड़ा वो जा रही है। बहुत व्डे प्लेयर इस ग्राउंड ने साडे देश में साडे पंजाब नूं जिहड़े आ उह दित्ते आ। सो सानूं अज जरूरत है कि जिहड़े इस तरह के जिहड़े कोई पिंड ने क्योंकि वैसे भी ये क्रांतिकारियों के पिंड 42 इत्थों के जिहड़े आ योधे होए जिन्हां ने देश की आजादी लई जिहड़ी लड़ाई है रुड़का कलां दिआं ने लड़ी है। सो उही मैं कहना कि उही जींद सोनी जी तो सारे अज भी पिंड वालियां च है इस करके ये दूसरे पिंडां नालों नवेकले होकर आप ही उद्यम किया। इत्थे किसी सरकार ने आके जां मेरे वर्गे किसी मंत्री ने आके अकैडमी शुरू नहीं करवाई अज तां जदों इन्हां ने कर ली सारा कुछ क्योंकि एक प्रेजेंटेशन देने लई मैं कई NGOs जिहड़ियां बुलाईयां सी उत्थे सोनी जी भी आए मैं देखा मैं बड़ा खुश होया। मैं प्रोमिस किया कि मैं आऊँगा मेरा ये कोई योगदान नहीं जां किसी पहला किसी मंत्री सरकार का कोई योगदान नहीं आप इन्होंने अपने लैवल पर जिहड़ा ये सारा कुछ जिहड़ा इत्थे कह लो एक एग्जाम्पल दूसरे लोगों के लिए जिहड़ी है ये खड़ी की है। सो इनू हुण कोशिश है कि होर जगह भी इस तरह जिहड़े मॉडल है वो पंजाब च स्थापित किए जाण ते साडी ये जिम्मेवारी बनती है घट्टो घट्ट जे किसी लीडर का नहीं योगदान घट्टो घट्ट असीं एप्रीशिएट तो इन्हों कर सकते हैं ना। सो अज मैं एप्रीशिएट करन लई इन्हों इन्हां दे बच्चियां नूं इत्थे पहुँचे हाँ ते जिहड़ा इत्थे एक विंग जिहड़ा लंबे समय तो स्पोर्ट्स का बंद पिया सी ਉਹ ਵੀ ਅੱਜ ਚਲਾਉਣ ਦਾ ਸੀ ਦੁਬਾਰਾ ਜਿਹੜਾ ਇਸ ਗਰਾਊਂਡ ਦੇ ਵਿੱਚ ਫੈਸਲਾ ਜਿਹੜਾ ਉਹ ਕੀਤਾ ਹੈਗਾ। ਬਾਕੀ ਕਿਸੇ ਵੀ ਤਰ੍ਹਾਂ ਦੀ ਕਿਉਂਕਿ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਉਹ ਆਪ ਖੇਡਾਂ ਨੂੰ ਬੜਾ ਪਿਆਰ ਕਰਦੇ ਆ ਅਤੇ ਉਹ ਚਾਹੁੰਦੇ ਆ ਕਿ ਪੰਜਾਬ ਜਿਹੜਾ ਨੰਬਰ 1 ਦਾ ਸੂਬਾ ਸੀ ਖੇਡਾਂ ਦੇ ਵਿੱਚ ਉਹ ਦੁਬਾਰਾ ਪਹਿਲੇ ਨੰਬਰ 'ਤੇ ਆਵੇ। ਸੋ ਅਸੀਂ ਹਮੇਸ਼ਾ ਇਸ ਪਿੰਡ ਦੇ ਖੇਡਾਂ ਦੇ ਲਈ ਮੁੱਖ ਮੰਤਰੀ ਸਾਹਿਬ ਹਮੇਸ਼ਾ ਨਾਲ ਨੇ ਸਾਡੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੋਈ ਸਰਕਾਰ ਦੀ ਅਸੀਂ ਨਾਲ ਖੜੇ ਹਾਂ। ਅਤੇ ਇਦਾਂ ਦਾ ਮੈਂ ਦੁਬਾਰਾ ਕਹਿਣਾ ਕਿ ਮਾਡਲ ਸਾਨੂੰ ਪਿੰਡ ਪਿੰਡ ਜਿਹੜਾ ਸਥਾਪਿਤ ਆ ਉਹ ਕਰਨਾ ਚਾਹੀਦਾ ਹੈ। ਸਰ ਇੱਕ ਕੁਐਸਚਨ ਹੈ ਇੰਟਰਨੈਸ਼ਨਲ ਜਿਹੜੇ ਚੈਸ ਪਲੇਅਰ ਹੈ ਮਨਕਾ ਹਾਂਡਾ ਵੱਲੋਂ ਟਵੀਟ ਕੀਤਾ ਗਿਆ ਸ਼ਾਇਦ ਅਨੁਰੋਧ ਵਿੱਚ ਹੋਊਗਾ ਕਿ ਜਨਵਰੀ ਦੇ ਵਿੱਚ ਵਾਅਦਾ ਕੀਤਾ ਗਿਆ ਸੀ ਜਿਹੜਾ ਉਹਨੂੰ ਨੌਕਰੀ ਦੇਣਾ ਪਰ ਅਜੇ ਤੱਕ ਕੋਈ ਨੌਕਰੀ ਨਹੀਂ। ਦੇਖੋ ਨਾ ਮੈਂ ਪਹਿਲਾਂ ਵੀ ਬੜੇ ਵਾਰੀ ਬਰੀਫ ਹੈ ਜਿਹੜਾ ਉਹ ਕਰ ਚੁੱਕਿਆ ਕਿ ਕੋਈ ਵੀ ਜਿਹੜੀ ਨੌਕਰੀ ਹੈ ਉਹ ਪਾਲਿਸੀ ਦੇ ਜਿਹੜੀ ਅਧੀਨ ਹੈ ਉਹ ਮਿਲਦੀ ਹੈ ਉਹ ਇਲੈਕਸ਼ਨ ਟਾਈਮ ਕਿਉਂਕਿ ਪਾਲਿਸੀ ਤਾਂ 5 ਸਾਲ ਉਹਨਾਂ ਕੋਲ ਸੀ ਕੋਈ ਇੱਦਾਂ ਦੀ ਬਣਾਈ ਨਹੀਂ ਵੀ ਜਿਹਦੇ ਨਾਲ ਸਾਰੇ ਖਿਡਾਰੀਆਂ ਨੂੰ ਜਿਹੜੀ ਨੌਕਰੀਆਂ ਮਿਲ ਸਕਣ। ਉਦੋਂ ਫਿਰ ਜਾਂਦੇ ਜਾਂਦੇ ਹਰੇਕ ਨੂੰ ਵਾਅਦਾ ਕਰੀ ਜਾਂਦੇ ਸੀ ਪਤਾ ਸੀ ਕੋੜ ਲੱਗ ਜਾਣਾ ਹੋਣਾ ਕੁਛ ਹੈ ਨਹੀਂ ਪਰ ਅਸੀਂ ਕਿਸੇ ਨਾਲ ਝੂਠੇ ਵਾਅਦੇ ਨਹੀਂ ਕਰਦੇ। ਨਵੀਂ ਸਪੋਰਟਸ ਪਾਲਿਸੀ ਜਿਹੜੀ ਅਸੀਂ ਲੈ ਕੇ ਆ ਰਹੇ ਹਾਂ ਜਿਹਦੇ ਵਿੱਚ ਜਿਹੜੇ ਪੈਰਾਲੰਪਿਕਸ ਵਾਲੇ ਉਹਨਾਂ ਖਿਡਾਰੀਆਂ ਨੂੰ ਵੀ ਇਨਕਲੂਡ ਕਰ ਰਹੇ ਹਾਂ ਅਤੇ ਜਿੰਨੇ ਇੰਟਰਨੈਸ਼ਨਲ ਇਵੈਂਟ ਹੈ ਕਿਉਂਕਿ ਇਹ ਤਾਂ ਐਡੇ ਨਾਲ ਅਲੈਕਸੀ ਇਹਨਾਂ ਨੂੰ ਇਹ ਵੀ ਨਹੀਂ ਪਤਾ ਥੋਮਸ ਕੱਪ ਕਿੱਡਾ ਵੱਡਾ ਕੱਪ ਹੈ ਨਾ ਜਿਹੜਾ ਬੈਡਮਿੰਟਨ ਦਾ ਪਹਿਲੀ ਵਾਰੀ ਭਾਰਤ ਉਹਦੇ 'ਚ ਜਿੱਤਿਆ ਅਤੇ ਇਹਨਾਂ ਨੇ ਥੋਮਸ ਕੱਪ ਪਾਲਿਸੀ ਦੇ ਵਿੱਚ ਹੀ ਰੱਖਿਆ ਹੋਇਆ ਇਹਨਾਂ ਨੂੰ ਇਹ ਨਹੀਂ ਪਤਾ ਵੀ ਥੋਮਸ ਕੱਪ ਦੀ ਅਹਿਮੀਅਤ ਕੀ ਹੈ ਹੋਰ ਬੜੇ ਵੱਡੇ ਵੱਡੇ ਮਤਲਬ ਕੱਪ ਇਹਨਾਂ ਨੇ ਵਿੱਚ ਰੱਖੀ ਨਹੀਂ ਹੋਈ ਕਿਉਂਕਿ ਜੇ ਆਪ ਕਦੇ ਖੇਡੇ ਹੋਣ ਕਦੇ ਗਰਾਊਂਡ 'ਚ ਆਏ ਹੋਣ ਕਦੇ ਖਿਡਾਰੀ ਨਾਲ ਬੈਠ ਕੇ ਗੱਲ ਕੀਤੀ ਹੋਵੇ ਮੈਂ ਨਹੀਂ ਕਹਿੰਦਾ ਕਿ ਗਰਾਊਂਡ 'ਚ ਆਉਣਾ ਜ਼ਰੂਰ ਹੈ ਘੱਟੋ ਘੱਟ ਜੇ ਆਏ ਨਹੀਂ ਜਿਹੜੇ ਗਏ ਉਹਨਾਂ ਤੋਂ ਪੁੱਛ ਲਓ ਵੀ ਭਾਈ ਕੀ ਕਰਨਾ ਸੋਨੀ ਜੀ ਵਰਗਿਆਂ ਨੂੰ ਬੁਲਾ ਕੇ ਪੁੱਛ ਲਓ ਵੀ ਕੀ ਕਰਨਾ ਚਾਹੀਦਾ। ਸੋ ਅਸੀਂ ਨਵੀਂ ਸਪੋਰਟਸ ਪਾਲਿਸੀ ਜਿਹੜੀ ਹੈ ਉਹ ਲੈ ਕੇ ਆ ਰਹੇ ਹਾਂ ਇੱਕ ਵੱਖਰਾ ਕਾਡਰ ਜਿਹੜਾ ਸਪੋਰਟਸ ਡਿਪਾਰਟਮੈਂਟ ਦੇ ਅੰਦਰ ਅਸੀਂ ਤਿਆਰ ਕਰਾਂਗੇ। ਕਈ ਸੂਬਿਆਂ ਨੇ ਉਹਨੂੰ ਕੀਤਾ ਹੋਇਆ ਅਤੇ ਉਹ ਸੂਬੇ ਅੱਜ ਕਿੱਥੇ ਪਹੁੰਚ ਗਏ ਕਿ ਹਰ ਖਿਡਾਰੀ ਨੂੰ ਜਿਹੜੀ ਨੌਕਰੀ ਹੈ ਉਹ ਮਿਲ ਸਕੇ ਕਿਉਂਕਿ ਇੱਕ ਖਿਡਾਰੀ ਆਪਦੇ 15-20 ਸਾਲ
ग्राउंड में घट्टो घट दे देंदा। कई तो खिडारी 30-30 साल जेडे आ ग्राउंड में देंदे आ देश लई खेडदे आ, तो जदों बेचारा वो 35-40 साल तो बाद खेड के हटदा तो जवाक कहिंदे तू सारी जिंदगी खेड ही गया तो साडी ते तो फीस नहीं भर हुंदी। तो मतलब कि बड़ी इंटरनेशनल कई खिडारी आ जेहड़े बड़ी नरक की जिंदगी जिहड़ी आ उह भोग रहे, जदों कोई चंगी पॉलिसी बनी हुंदी तां अज्ज ये दिन ना होंदे। सो असी वादा सारे खिडारियों के नाल जिहड़ी साडी बच्ची है मलिका उहदे नाल भी कि नवीं स्पोर्ट्स पॉलिसी लैके आवांगे ते सारे खिडारियों जिहड़ा इनकलूड करांगे। ये कोई साडे लई कोई वोटां दा टाइम नहीं भी असी उही हर जगह ऐलान करदे फिरीए असी, क्योंकि खेडां नूं असी दुबारा पंजाब नूं पहले नंबर ते लैके जाणा चाहुंदे आ। इस लई असी तुहाडे जलंधर विखे CM साहब ने आप खेड के जिहड़ी एक खेड मेले की खेडां वतन पंजाब दीआं दी शुरुआत की, तो पहली बारी होया तुसीं पत्रकार भरा खड़े हो। कदे जदन सूबा पद्धरी जिहड़ा कोई टूरनामेंट करवाए जांदे सीगे 20-25 हज़ार 15-20 हज़ार एदू ज़्यादा कदे पार्टीसपेशन नहीं सी, ऐतकी तकरीबन 3 लाख की पार्टीसपेशन हुई है। हर पिंड दे बच्चियां ने उहदे जिहड़ा पार्टीसपेट किया, ऐतकी भी बड़ियां कमियां पेशियां रहियां होणगियां। मैं नहीं कहता भी असीं बहुत वधिया करता, क्योंकि असीं पहली बार करिया बड़ा कुछ असीं सीखिया, सानूं पता लग्गिया भी यार कित्थे कमी पेशी है की है। ये ਐਂ ਨਹੀਂ ਹੋਊਗਾ ਕਿਉਂਕਿ ਐਤਕੀ ਕਿਹੜਾ ਸੀ ਵੋਟਾਂ ਲਈ ਕਰਵਾਇਆ, ਹਰ ਸਾਲ ਖੇਡਾਂ ਵਤਨ ਪੰਜਾਬ ਦੀਆਂ ਹੋਇਆ ਕਰਨਗੀਆਂ, ਹਰ ਸਾਲ ਉਹਨਾਂ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਵਾਅਦਾ ਪੰਜਾਬ ਦੇ ਲੋਕਾਂ ਦੇ ਨਾਲ ਕਿ ਦੁਬਾਰਾ ਖੇਡਾਂ ਦੇ ਵਿੱਚ ਪੰਜਾਬ ਨੂੰ ਨੰਬਰ 1 'ਤੇ ਲੈ ਕੇ ਆਵਾਂਗੇ। ਹਾਂਜੀ, ਦੇਖੋ ਹਾਇਰ ਐਜੂਕੇਸ਼ਨ 'ਚ ਵੀ ਦੇਖੋ ਅਸੀਂ ਜਿਹੜਾ ਬਜਟ ਹੈ ਪਿਛਲੀ ਵਾਰ ਨਾਲੋਂ ਤਕਰੀਬਨ ਉਹਦਾ 50% ਜਿਹੜਾ ਇਜਾਫਾ ਜਿਹੜਾ ਉਹ ਕੀਤਾ ਗਿਆ ਹੈਗਾ। ਅਸੀਂ ਕਿਉਂਕਿ ਜਿਹੜੀ ਭਰਤੀ ਸਾਡੀ 1158 ਵਾਲੀ ਉਹ ਕੋਰਟ ਦੇ ਵਿੱਚ ਸਟੇ ਹੋ ਗਈ, ਕਿਉਂਕਿ ਪਿਛਲੇ ਸਮੇਂ 'ਚ ਇਹਨਾਂ ਨੇ, ਮੈਂ ਹੁਣ ਪਰਸੋਂ ਦੀ ਤੁਹਾਨੂੰ ਦੱਸਦਾ, ਮੈਂ ਬੱਲੂਆਣੇ ਹਲਕੇ 'ਚ ਸਖਚੈਨ ਪਿੰਡ ਹੈ ਉੱਥੇ ਕਾਲਜ ਦਾ ਮੈਂ ਉਦਘਾਟਨ ਕਰਨ ਗਿਆ। ਕਾਲਜ ਉੱਥੇ ਆਲਰੇਡੀ ਚੱਲ ਰਿਹਾ ਸੀ, ਮੈਨੂੰ ਐਂ ਸੀ ਵੀ ਕੋਈ ਬਿਲਡਿੰਗ ਬਣੀ ਹੋਊਗੀ, ਕੋਈ ਨਾਲ ਉੱਥੇ ਕੋਈ ਨਵਾਂ ਇਨਫਰਾਸਟ੍ਰਕਚਰ ਬਣਾਉਣਾ ਹੋਊਗਾ, ਨਵੀਂ ਬਿਲਡਿੰਗ ਬਣਾਉਣੀ ਹੋਊਗੀ। ਜਦੋਂ ਮੈਂ ਉੱਥੇ ਗਿਆ ਰੜਾ ਮੈਦਾਨ, ਮੈਂ ਵੀ ਇੱਥੇ ਕਾਲਜ ਪਹਿਲਾਂ ਕਿੱਥੇ ਚੱਲਦਾ ਸੀ, ਕਹਿੰਦੀ ਪੰਚਾਇਤ ਘਰ 'ਚ। ਇਹਦਾ ਕੰਮ ਹੀ ਸੌਖਾ ਹੈ, ਨਾ ਪ੍ਰੋਫੈਸਰ ਭਰਤੀ ਕਰਨੇ ਆ, ਨਾ ਕਾਲਜ ਨੂੰ ਕੋਈ ਪੈਸਾ ਦੇਣਾ, ਪੰਚਾਇਤ ਘਰਾਂ 'ਚ ਸਾਰੇ ਕਾਲਜ ਆ ਜਿਹੜੇ ਖੋਲ੍ਹ ਦਿਉ। ਐਂ ਕੀਤਾ ਲਾਸਟ 'ਤੇ, ਕਿਉਂਕਿ ਪੈਸਾ ਤਾਂ ਕੋਈ ਰਿਲੀਜ਼ ਕੀਤਾ ਨਹੀਂ, ਇਕੱਲੇ ਆ ਖੇਡਾਂ ਦੇ ਵਿੱਚ ਨਹੀਂ, ਹਰ ਕਿਸੇ ਉਹਦੇ 'ਚ ਉਹਨਾਂ ਨੇ ਐਂ ਕੀਤਾ। ਸੋ ਉਹ ਦੇਖੋ ਹੁਣ 15.5 ਕਰੋੜ ਦੀ ਲਾਗਤ ਨਾਲ ਅਸੀਂ ਪਰਸੋਂ ਜਿਹੜੀ ਉਹਦੀ ਸ਼ੁਰੂਆਤ ਕਰਾ ਕੇ ਆਏ ਹਾਂ, ਫੰਡ ਦਿੱਤਾ ਮਾਨ ਸਾਹਿਬ ਨੇ ਕਿ ਕਾਲਜ ਜਿਹੜਾ ਉਹ ਬਣਾਇਆ ਜਾ ਰਿਹਾ। ਸੋ ਅਸੀਂ ਪ੍ਰੋਫੈਸਰਾਂ ਦੀ ਸਾਡੇ ਇੱਕ ਬੜੀ ਵੱਡੀ ਜਿਹੜੀ ਹੈ ਉਹ ਕਹਿ ਲਓ ਵੀ ਨਲਾਇਕੀਆਂ ਕਰਕੇ 96 ਤੋਂ ਬਾਅਦ ਪ੍ਰੋਫੈਸਰਾਂ ਦੀ ਭਰਤੀ ਨਹੀਂ ਹੋਈ, ਜਿਹੜੀ ਪਿਛਲੇ ਸਮੇਂ 'ਚ ਕੀਤੀ ਗਈ ਉਹ ਕਾਲੀ ਕਾਲੀ ਕਰਕੇ ਜਿਹੜੀ ਆ ਉਹ ਕੀਤੀ ਗਈ, ਉਹ ਵੀ ਇਲੈਕਸ਼ਨ ਸਿਰ 'ਤੇ ਸੀ। ਹੁਣ ਕੋਰਟ ਨੇ ਜਿਹੜੀ ਆ ਉਹ ਕੁਐਸ਼ ਕਰਤੀ, ਉਹ ਮੈਨੂੰ ਬੜਾ ਤਰਸ ਆਉਂਦਾ ਵਿਚਾਰੇ ਪ੍ਰੋਫੈਸਰਾਂ 'ਤੇ, ਪਤਾ ਨਹੀਂ PhD ਸਕਾਲਰ ਵਿਚਾਰਿਆਂ ਨੇ ਕਿੰਨੀ ਮਿਹਨਤ ਕਰਕੇ ਉਹ ਟੈਸਟ ਆ ਜਿਹੜਾ ਕਲੀਅਰ ਕੀਤਾ, ਅਤੇ ਗਲਤੀ ਇਹਨਾਂ ਦੀਆਂ ਭੁਗਤਣਾ ਕਿਸੇ ਨੂੰ ਪੈ ਰਿਹਾ। ਕਈ ਤਾਂ ਉਹਨਾਂ 'ਚੋਂ ਇੱਦਾਂ ਦੇ ਆ ਜਿਨ੍ਹਾਂ ਵਿਚਾਰੇ ਪਹਿਲਾਂ ਵੀ ਸਰਕਾਰੀ ਨੌਕਰੀ 'ਤੇ ਲੱਗੇ ਹੋਏ ਸੀ ਕਿਸੇ ਅੱਛੀ 'ਤੇ, ਉਹਨਾਂ ਨੂੰ ਐਂ ਹੋ ਗਿਆ ਵੀ ਪ੍ਰੋਫੈਸਰ ਲੱਗ ਗਏ, ਉੱਧਰੋਂ ਵੀ ਰਿਜ਼ਾਈਨ ਕਰਤਾ, ਇੱਧਰਲੀ ਕੋਰਟ ਨੇ ਕੁਐਸ਼ ਕਰਤੀ। ਸੋ ਉਹਦਾ ਵੀ ਹੁਣ ਅਸੀਂ AG ਸਾਹਿਬ ਨੇ ਉਹਦੇ 'ਤੇ ਰਿਪੋਰਟ ਦੇਣੀ ਹੈ ਵੀ ਉਹਨੂੰ ਡਬਲ ਬੈਂਚ 'ਤੇ, ਕਿਉਂਕਿ ਉਹਦੀ ਜੱਜਮੈਂਟ ਆ ਉਹਦਾ ਕੋਈ ਵਕੀਲ ਹੀ ਦੱਸ ਸਕਦਾ ਵੀ ਕੀ ਜੱਜਮੈਂਟ ਦੇ ਵਿੱਚ ਆ। ਵੈਸੇ ਤਾਂ ਮੈਂ ਵੀ ਪੜ੍ਹੀ ਹੈ, ਤੁਹਾਡੇ ਜੋ ਵੀ ਪੱਤਰਕਾਰ ਭਰਾਵਾਂ ਨੇ ਬੜਿਆਂ ਨੇ ਪੜ੍ਹੀ ਹੋਣੀ ਆ, ਪਰ AG ਸਾਹਿਬ ਦੀ ਅਸੀਂ ਰਾਏ ਲੈ ਕੇ ਅੱਗੇ ਜਿਹੜੀ ਉਹਦੀ ਲੜਾਈ ਕਿਸ ਤਰ੍ਹਾਂ ਲੜਨੀ ਹੈ ਉਹ ਵੀ ਅਸੀਂ ਜਿਹੜੀ ਲੜਾਈ ਹੈ AG ਸਾਹਿਬ ਦੀ ਰਾਏ ਆਉਣ ਤੋਂ ਬਾਅਦ ਉਹ ਲੜਾਈ ਹੈ ਜਿਹੜੀ ਉਹ ਲੜਾਂਗੇ। ਪਰ ਉਹ ਸਾਡੇ ਲਈ ਕਹਿ ਲਓ ਵੀ ਹਾਇਰ ਐਜੂਕੇਸ਼ਨ ਦਾ ਜਿਹੜਾ ਪਿਛਲੇ ਸਮੇਂ 'ਚ ਪੱਠਾ ਇਹਨਾਂ ਨੇ ਬਿਠਾਇਆ ਹੈਗਾ, ਜਿਹੜੀ ਭਰਤੀ ਨਹੀਂ ਕੀਤੀ, 2000 ਪੋਸਟਾਂ ਨੇ ਸਾਡੇ ਕੋਲ, ਤਕਰੀਬਨ 300 ਪ੍ਰੋਫੈਸਰ ਆ ਜਿਹੜੇ ਪੱਕੇ ਆ। ਸੋ ਅਸੀਂ ਉਹਨਾਂ ਨੂੰ ਵੀ ਇਹ ਭਰਤੀ ਪਰਮਾਤਮਾ ਕਰੇ ਇਹੀ ਸਾਡੀ ਇਸ ਤਰ੍ਹਾਂ ਕਹਿੰਦਾ ਸਿਰੇ ਚੜ੍ਹ ਜੇ, ਨਹੀਂ ਫਿਰ ਅਸੀਂ ਦੁਬਾਰਾ ਪੱਕੀ ਭਰਤੀ ਜਿਹੜੀ ਹੈ ਉਹ ਕੱਢਾਂਗੇ। ਪਰ ਸਰਕਾਰੀ ਕਾਲਜ ਜਿਹੜੇ ਆ ਭਰੇ ਜਾਣਗੇ, ਕਾਲਜ ਉਹੀ ਹੁੰਦਾ ਜਿੱਥੇ ਪ੍ਰੋਫੈਸਰ ਹੋਣ, ਜਿੱਥੇ ਬੱਚੇ ਪੜ੍ਹਨ, ਇਕੱਲੇ ਬੱਚਿਆਂ ਦੀ ਐਡਮਿਸ਼ਨ ਕਰਨ ਨਾਲ ਕਾਲਜ ਨਹੀਂ ਬਣ ਜਾਂਦਾ, ਐਜੂਕੇਸ਼ਨ ਦੇਵਾਂਗੇ, ਕੁਆਲਿਟੀ ਆਫ ਐਜੂਕੇਸ਼ਨ ਦੇਵਾਂਗੇ। ਇਹਦੇ 'ਤੇ ਅਸੀਂ ਲਗਾਤਾਰ ਜਿਹੜੇ ਕਈ ਡੰਮੀ ਐਡਮਿਸ਼ਨਸ ਵਾਲੇ ਕਾਲਜਸ ਚੱਲ ਰਹੇ ਸੀ, ਅਸੀਂ ਉਹਦੇ 'ਤੇ ਵੀ ਸਖਤਾਈ ਕਰਵਾਈ ਹੈ ਕਿ ਐਡਮਿਸ਼ਨ ਕਰਾ ਦਿਉ ਜੀ, ਨਾ ਉੱਥੇ ਬੱਚਾ ਆਉਂਦਾ ਨਾ ਉੱਥੇ ਪ੍ਰੋਫੈਸਰ ਆਉਂਦਾ। ਉਹ ਕਹਿ ਲਓ ਵੀ ਬੱਚਿਆਂ ਦੇ ਨਾਲ ਉਹ ਇੱਕ ਤਰ੍ਹਾਂ ਦਾ ਸ਼ੋਸ਼ਣ ਜਿਹੜਾ ਉਹ ਕੀਤਾ ਜਾ ਰਿਹਾ। ਅਸੀਂ ਇੱਦਾਂ ਦੀਆਂ ਡਿਗਰੀਆਂ ਕਰਾਉਣਾ ਜਿਹੜੇ ਕੱਲ੍ਹ ਨੂੰ ਬੱਚੇ ਨੂੰ ਜਦੋਂ ਪਤਾ ਹੀ ਨਹੀਂ ਕਿਤੇ ਕਾਲਜ ਨਹੀਂ, ਉਹਦੇ ਕੰਮ ਹੀ ਨਹੀਂ ਕੋਈ, ਉਹ ਡਿਗਰੀ ਕਰਕੇ ਫਿਰ ਕਹਿੰਦੇ ਨੌਕਰੀ ਦਿਓ, ਡਿਗਰੀਆਂ ਕਿੱਦਾਂ ਨੌਕਰੀ ਮਿਲ ਜੂਗੀ। ਸੋ ਅਸੀਂ ਐਜੂਕੇਸ਼ਨ ਉਹ ਹੋਵੇ ਜਿਹੜੀ ਕੁਆਲਿਟੀ ਆਫ ਐਜੂਕੇਸ਼ਨ ਹੋਵੇ, ਜਿਹੜੀ ਉਹਦੇ ਜ਼ਿੰਦਗੀ 'ਚ ਕੰਮ ਆਵੇ, ਉਹ 'ਤੇ ਅਸੀਂ ਕੰਮ ਜਿਹੜਾ ਕਰ ਰਹੇ ਹਾਂ। ਮੇਰੇ ਕੋਲ ਸਕੂਲ ਐਜੂਕੇਸ਼ਨ ਹੈ ਜੀ, ਉੱਥੇ ਖੇਡ ਪਾਲਿਸੀ ਸਿਰਫ ਇੱਕ ਲੈਕਚਰਾਰ, 2 DPI ਹੈ ਜੀ।
25 ਸਕੂਲਾਂ ਮਗਰ ਮੇਰੇ ਕੋਲ ਨਾ ਮੇਰੇ ਕੋਲ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਹੈ ਨਹੀਂ ਪਰ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਮੈਂ ਉਹ ਜਿਹੜੇ ਮੈਂ ਦੱਸਦਾ ਜਿਹੜੇ ਸਕੂਲ ਐਜੂਕੇਸ਼ਨ 'ਚ ਵੀ ਸਪੋਰਟਸ ਸਕੂਲ ਐਜੂਕੇਸ਼ਨ ਹੀ ਦੇਖਦਾ ਪਰ ਉਹਦੇ 'ਚ ਵੀ ਕਿਉਂਕਿ ਮੇਰੇ ਕੋਲ ਰਿਹਾ ਪਹਿਲਾਂ ਡਿਪਾਰਟਮੈਂਟ ਅਸੀਂ ਉਹਦੇ 'ਚ ਵੀ ਜਿਹੜੀਆਂ PTI ਦੀਆਂ ਜਿਹੜੀਆਂ ਪੋਸਟਾਂ ਖਤਮ ਕਰ ਦਿੱਤੀਆਂ ਗਈਆਂ ਸੀ ਅਤੇ ਹੁਣ ਮੇਰੇ ਧਿਆਨ 'ਚ ਨਹੀਂ ਵੀ ਉਹ ਕਿੱਥੇ ਜਿਹਾ ਉਹ ਦੁਬਾਰਾ ਉਹਨਾਂ ਪੋਸਟਾਂ ਨੂੰ ਕ੍ਰੀਏਟ ਕਰਨ ਦੀ ਜਿਹੜੀ ਪ੍ਰਪੋਜ਼ਲ ਜਿਹੜੀ ਸਰਕਾਰ ਵੱਲੋਂ ਚੱਲ ਰਹੀ ਸੀ ਹੁਣ ਮੈਨੂੰ ਪਤਾ ਨਹੀਂ ਵੀ ਉਹ ਫਾਈਲ ਕਿੱਥੇ ਜਾ ਪਰ ਉਹ ਵੀ ਅਸੀਂ CM ਸਾਹਿਬ ਦੇ ਨਾਲ ਅਤੇ ਮਾਣਯੋਗ ਜਿਹੜੇ ਸਿੱਖਿਆ ਮੰਤਰੀ ਹੈ ਮੈਂ ਉਹਨਾਂ ਨਾਲ ਗੱਲ ਕਰੂੰਗਾ ਕਿ ਪੋਸਟਾਂ ਜਿਹੜੀਆਂ ਉਹ ਕ੍ਰੀਏਟ ਕਰਕੇ ਜਿਹੜੀ PTI ਦੀ ਭਰਤੀ ਜਿਹੜੀ ਹੈ ਕੀਤੀ ਜਾਵੇ ਕਿਉਂਕਿ ਜਿਹੜਾ ਟਾਈਮ ਸਕੂਲਾਂ ਦੇ ਵਿੱਚ ਬੱਚਿਆਂ ਜਿਹੜੀ ਪਨੀਰੀ ਅਸਲੀ ਹੈ ਉੱਥੋਂ ਉਹਨਾਂ ਦਾ ਟੈਲੈਂਟ ਨਹੀਂ ਪਹਿਚਾਣਿਆ ਜਾਊਗਾ ਉੱਥੋਂ ਉਹਨਾਂ ਨੂੰ ਖੇਡਾਂ ਵਾਲੇ ਪਾਸੇ ਨਹੀਂ ਲਾਇਆ ਜਾਊਗਾ ਕੱਲ੍ਹ ਨੂੰ ਫਿਰ ਉਹ ਸਕੂਲ ਪਾਸ ਕਰਨ ਤੋਂ ਬਾਅਦ ਕਿੱਥੇ ਖੇਡਾਂ ਵਾਲੇ ਪਾਸੇ ਹੋਣਗੇ।